द सड़क नामा की वीडियो देखने के लिए हमारे चैनल को सब्सक्राइब कीजिए और बेल आइकन को प्रेस कीजिए। कि पूरे हरियाणा के इतिहास के पहली बार हो जा रहा है कि खरीद जी 20 अप्रैल तो अज लगभग 24 दिन हो गए ने और किसानों असी पेमेंट नहीं कर पा रहे और सानू सरकार दे नाल लगातार साड़ी जोड़ी स्टेट बॉडी आ हरियाणा स्टेट बॉडी अनाज मंडी एसोसीएशन आ उसने वारी वारी उन्होंने मीटिंग की और सरकार ने सानू वारी वारी आश्वासन दिता आ कि भाई सानू सेंटर गवर्नमेंट ने यह किया आ कि तुसी पेमेंट जी किसानों सीधी करो और इस बार खरीद की पद्धति बदलो। उपरों तो करोना वायरस जी महामारी फैली हुई आ उस करके असी बहुत भारी संकट के विच साडा देश और पूरी दुनिया गुजर रही है और उसनु देखते हुए इस बार साड़ी सरकार ने हरियाणा शहर के 26 जिहड़े खरीद केंद्र होर बनाए ने और नाल साडे अनाज मंडी दे विच के सोशल डिस्टेंस का असी ध्यान रखिए उसनु रखते हुए जिहड़ी पद्धति बनाई सरकार ने उसनु आढ़तियां ने भी मन्या और किसान भाइयों ने भी मन्या कि इस महामारी लिए लड़ना असी और जोवें सरकार सानू दिशा निर्देश दे रही है उसनू असी मनन नू तैयार हाँ। साडे किसान भाई भी उस तरीके दे नाल ही फसल लेके आए ने पर सरकार ने विचे ही आपदी गलत नीति अपनाउंदे हुए पेमेंट का एक मैथड ई खरीद पोर्टल के थ्रू बनाया जिसका कि सॉफ्टवेयर इन्ना बेकार सीगा कि अजे तक भी दिनों के उन्होंने तो यह क्लीयर नहीं किया जा रहा कि पेमेंट असी किवें देवांगे। जिहड़ी सेंटर की एजेंसी FCI आ उसने पेमेंट जिहड़ी करी है सानू अजे तक सिर्फ पेमेंट वैसे 21 और 22 तीन दिन की पेमेंट आई आ कल वो कह रहे थे कि 23, 24 और 25 की पेमेंट असी होर पावांगे। FCI ने कहता कि तुसी किसान नू सीधी RTX या ट्रांसफर या नैफ्ट के थ्रू कर सकते हो पर हरियाणा सरकार की जिहड़ियां खरीद एजेंसियां ने हैफड और DFC वो कहिंदे ने तुसी जिहड़ा ये पेमेंट आ वो ई खरीद पोर्टल के थ्रू करो। हुण मैं दसना चाहुंदा कि ई खरीद पोर्टल जिहड़ा बनाया आ सरे अजे तक उसका कोई सिस्टम ना तो सरकार नू समझ आ रहा ना अफसर नू समझ आ रहा क्योंकि उत्तों साढ़े CM कह देंगे ने जां साढ़े डिप्टी CM कहते नहीं सवेरे किसानों नू पेमेंट हो जाएगी सवेरे उठाण हो जाएगा या इस तरीके दे नाल इस नू तुहाडी जिहड़ी आ खरीद होएगी। परंतु जिहड़ा मैं उन्हां नू दसना चाहुंदा सरकार नू कि जिहड़ा भी पोर्टल खरीद दे विच सॉफ्टवेयर दे नाल जो प्रोग्राम पाया गया उही मन्नेगा। एक कोई सरकारी अफसर या सरकारी अधिकारी नहीं कि उन्हें 18 घंटे वो खड़े रख लेंगे उन्दे ही तो वही प्रोग्राम चलेगा जेड़ा उन्दे फीड किया गया होया। इस गल ना समझते हुए इन्होंने इन्नी परेशानी का टाइम एस्टम करता आ कि पिछले 22 तरीक जो मार्च के लॉकडाउन शुरू होया 24 तो होया 22 पहले एक दिन ली उदों बाद साडे जेडे सरकारी कर्मचारी ने चाहे वह मार्केट कमेटी के होन चाहे सिविल के होन चाहे वह फोर्स के होन चाहे उन्हें ना सारे डॉक्टर नर्सा होन चाहे मेरे पत्रकार भाई होन उन्हां दा काम दे उत्ते दबाव इन्ना ज़्यादा वध गया आ कि वो 16 तो लैके 18-18 घंटे काम कर रहे हैं और हर आदमी जिहड़ा आ वो बड़ी 1 महीने तो परेशानी दे विच आ और सरकार ने नवें तो नवें जिहड़े बनाउणे शुरू करते एक्सपैरीमेंट करने शुरू कर दिते नहीं जी असीं ई खरीद ही शुरू करांगे। इस नाल पड़ोसी राज्य जिहड़ा पंजाब आ उन्हां च वी उन्होंने पेमेंट किसान नूं कर रहे हैं पर उत्थे आढ़तियां दे यकीन किया जा रहा है कि आढ़तियां नूं दे दिंदे ने। मैं सरकार नूं दसना चाहवांगा कि जदों एक पेमेंट नूं साडे बैंक दे खाते दे विच जोड़ दिता जांदा बैंक च आ जांदी आ अगर उस नूं असीं RTX दे थ्रू करिए नैफ्ट दे थ्रू करिए चैक ला के असीं ट्रांसफर करिए उहनूं जिहड़ा आ उहदे विच कोई हेराफेरी नहीं हुंदी। सरकार नूं उहदे उत्ते पता नहीं क्यों साडे उत्ते यकीन नहीं आ रहा कि उन्हां दी उहदे विच मिली भगत आ। मैं इत्थे थोड़ी होर दसना चाहवांगा कि अज तक मैं देखदा आया आपदी इन्नी उम्र दे विच कि जदों भी सरकार दा कोई खाता खुलदा जां कोई सरकार दी पेमेंट आउंदी आ उह सिर्फ और सिर्फ SBI बैंक दे थ्रू आउंदी सी। पिछले 5-7 सालों तो की होया कि दूजिया बैंकों भी चाहे पंजाब नैशनल बैंक से चाहे कोई सेंट्रल बैंक से उन्होंने भी सरकारी काम मिलना शुरू हो गया पर हरियाणा सरकार की कि नवी पॉलिसी आई है कि इन्होंने चुक के HDFC बैंक और यस बैंक नू नाल ले लिया। इतने मैं ये दस रहा हाँ कि जी HDFC बैंक है उनके हैफड़ के खाते उन्हें खुले हुए हैं
ਜਦੋਂ ਸਾਨੂੰ ਉਹਨਾਂ ਨੇ ਜਿਹੜੀਆਂ ਤਿੰਨ ਪੇਮੈਂਟਾਂ ਪਾਈਆਂ ਨੇ ਉਹਨਾਂ ਨੂੰ ਅਸੀਂ ਪਤਾ ਕੀਤਾ ਸਾਡੀ ਪੇਮੈਂਟ ਜੀ, ਉਹ ਕਹਿੰਦੇ ਤਾਂ ਅਸੀਂ ਪੇਮੈਂਟ ਪਾਤੀ ਸਾਡੇ ਖਾਤੇ 'ਚੋਂ ਉਸੇ ਵੇਲੇ ਕਲਿੱਕ ਹੋ ਕੇ ਨਿਕਲ ਚੁੱਕੀ ਆ, ਪਰੰਤੂ ਸਾਡੇ ਕੋਲ 72 ਘੰਟੇ ਬਾਅਦ ਪਹੁੰਚੀ ਆ। ਉਹ HDFC ਵਾਲੇ ਬੈਂਕ ਵਾਲੇ ਕਹਿ ਰਹੇ ਨੇ ਜੀ ਇਹ 72 ਘੰਟੇ ਦਾ 3 ਦਿਨ ਦਾ ਪ੍ਰੋਸੈਸ ਆ, ਫਿਰ ਪੇਮੈਂਟ ਆਏਗੀ। ਔਰ ਹੁਣ ਅਸੀਂ ਅਗਰ ਉਹੀ ਖਰੀਦ ਪੋਰਟਲ ਦੇ ਥਰੂ ਵਾਪਸ ਕਿਸਾਨ ਨੂੰ ਪੇਮੈਂਟ ਪਾਵਾਂਗੇ, ਉਹਦੇ ਲਈ ਫਿਰ ਉਹਨਾਂ ਨੂੰ 72 ਘੰਟੇ ਟਾਈਮ ਲੱਗੇਗਾ, ਮਤਲਬ 3 ਦਿਨ ਲੱਗਣਗੇ। 3 ਦਿਨ ਪਹਿਲੇ ਲਾਏ, 3 ਹੁਣ ਲਾਏ, 6 ਦਿਨ ਲਾਏ, ਉਹਦੇ ਵਿੱਚ ਵੀ ਜਿਹੜੀ ਸਰਕਾਰ ਦੀ ਜਾਂ ਸਾਡੇ ਅਧਿਕਾਰੀਆਂ ਦੀ ਕੀ ਨੀਤ ਦੇ ਵਿੱਚ ਖੋਟ ਆ, ਕੀ ਉੱਥੇ ਲਾਲਚ ਆ ਉਹਨਾਂ ਨੂੰ ਕਿ ਬੈਂਕਾਂ ਨੂੰ ਵਿਆਜ ਦੇ ਰਹੇ ਨੇ, ਜਾਂ ਉਹ ਬੈਂਕਾਂ ਵਿਆਜ ਖਾਣਗੀਆਂ, ਜਾਂ ਇੱਕ ਪ੍ਰਾਈਵੇਟ ਬੈਂਕ ਪ੍ਰਾਈਵੇਟ ਕੰਪਨੀ ਨਾਲ ਲਾਈ ਆ ਟੇਕ ਪ੍ਰੋਸੈਸਿੰਗ ਸਲਿਊਸ਼ਨ ਲਿਮਿਟਡ PG, ਉਹਨਾਂ ਦੇ ਥਰੂ ਪੇਮੈਂਟ ਆਏਗੀ। ਉਹ ਕੀ ਚੀਜ਼ ਆ ਸਾਨੂੰ ਉਹਦੀ ਅਜੇ ਤੱਕ ਸਮਝ ਨਹੀਂ ਆ ਰਹੀ। ਪਹਿਲੇ ਜਿਹੜੇ ਸੀ ਸਰਕਾਰ ਨੇ BCPA ਬਣਾਏ ਹੋਏ ਸੀਗੇ, ਉਹਨਾਂ ਦੇ ਥਰੂ ਪੇਮੈਂਟ ਆਉਂਦੀ ਸੀਗੀ। ਹੁਣ ਉਹਨਾਂ ਨੇ ਪੂਰੇ ਹਰਿਆਣੇ ਦਾ ਇੱਕੋ ਹੀ BCPA ਬਣਾਤਾ, ਜਿਹਦੇ ਕਾਰਨ ਇਹ ਬਹੁਤ ਵੱਡੀ ਜਿਹੜੀ ਮੁਸੀਬਤ ਖੜੀ ਕਰ ਦਿੱਤੀ ਕਿਸਾਨਾਂ ਵਾਸਤੇ, ਆੜ੍ਹਤੀਆਂ ਵਾਸਤੇ। ਕਿਉਂਕਿ ਕਿਸਾਨਾਂ ਨੇ ਆਪਦੀ ਫਸਲ ਕਟਾ ਲਈ ਆ, ਉਹਨਾਂ ਨੇ ਕੰਬਾਈਨ ਵਾਲੇ ਨੂੰ ਪੈਸੇ ਦੇਣੇ ਨੇ, ਉਹਨਾਂ ਨੇ ਤੂੜੀ ਬਣਾਈ ਆ, ਤੂੜੀ ਵਾਲੇ ਨੂੰ ਪੈਸੇ ਦੇਣੇ ਨੇ, ਲੇਬਰ ਨੂੰ ਪੈਸੇ ਦੇਣੇ ਨੇ, ਅੱਗੇ ਨਰਮੇ ਦੀ ਬਿਜਾਈ ਕਰਨੀ ਆ ਉਸ ਦੇ ਪੈਸੇ ਦੇਣੇ ਨੇ, ਹੁਣ ਧਾਨ ਦੀ ਅੱਗੇ ਵੀ ਬਿਜਾਈ ਦਾ ਟਾਈਮ ਆ ਗਿਆ, ਉਸ ਨੂੰ ਪੈਸੇ ਦੇਣੇ ਨੇ। ਪਰੰਤੂ ਅਜੇ ਤੱਕ ਸਰਕਾਰ ਆਪਦੇ ਹੀ ਇਸ ਪੋਰਟਲ ਦੇ ਵਿੱਚ ਉਲਝੀ ਹੋਈ ਆ, ਕਿਉਂ ਨਹੀਂ ਸਾਨੂੰ ਕਹਿ ਦਿੰਦੀ ਜਦੋਂ ਉਹਨਾਂ ਤੋਂ ਨਹੀਂ ਠੀਕ ਹੋ ਰਿਹਾ। ਵਾਰੀ ਉੱਤੇ ਉੱਚ ਅਧਿਕਾਰੀਆਂ ਨਾਲ ਗੱਲ ਕਰਨ 'ਤੇ ਸਾਡੇ ਹਰਿਆਣਾ ਲੈਵਲ 'ਤੇ ਅਸ਼ੋਕ ਗੁਪਤਾ ਜੀ ਸਾਡੇ ਪ੍ਰਧਾਨ ਜਦੋਂ ਗੱਲ ਕਰਦੇ ਨੇ, ਉਹਨਾਂ ਤੋਂ 2 ਦਿਨ ਦਾ ਜਾਂ 24 ਘੰਟੇ ਦਾ ਟਾਈਮ ਮੰਗਿਆ ਜਾ ਰਿਹਾ ਆ, ਪਰੰਤੂ ਅਜੇ ਤੱਕ ਕੋਈ ਟਾਈਮ ਨਹੀਂ ਉਹਨਾਂ ਤੋਂ ਪੂਰਾ ਹੋ ਰਿਹਾ, ਨਾ ਉਹ ਪੋਰਟਲ ਠੀਕ ਹੋ ਰਿਹਾ। ਅਗਰ ਪੋਰਟਲ ਠੀਕ ਨਹੀਂ ਹੋ ਰਿਹਾ ਤਾਂ ਉਹ ਸਾਨੂੰ ਪੈਸੇ ਕਿਉਂ ਨਹੀਂ ਦਿੰਦੇ? ਇੱਥੇ ਜਾਂ ਤਾਂ ਸਰਕਾਰ ਕੋਲ ਪੈਸੇ ਹੀ ਨਹੀਂ ਗੇ, ਕੋਈ ਉਹਨਾਂ ਨੂੰ ਉਸ ਗੱਲ ਦੀ ਪਰੇਸ਼ਾਨੀ ਆ ਰਹੀ ਆ, ਜਾਂ ਉਹ ਕਿਸਾਨਾਂ ਨੂੰ ਫੇਲ ਕਰਨਾ ਚਾਹੁੰਦੇ ਨੇ। ਮੈਂ ਇਹ ਦੱਸਾਂਗਾ ਕਿ ਪਿਛਲੇ 70 ਸਾਲ ਤੋਂ, ਵੈਸੇ ਤਾਂ 100 ਸਾਲ ਤੋਂ ਹੀ ਹਰਿਆਣਾ ਔਰ ਪੰਜਾਬ ਜਦੋਂ ਇੱਕ ਸੀ ਜਾਂ ਉਸ ਤੋਂ ਬਾਅਦ ਵੀ ਇੱਥੇ ਮੰਡੀਆਂ ਬਣੀਆਂ ਹੋਈਆਂ ਨੇ, ਔਰ ਇੱਕ ਸਰਕਾਰੀ ਸਰਕਾਰੀ ਜਿਹੜੀ ਆ ਸੰਸਥਾ ਆ, ਮਾਰਕੀਟਿੰਗ ਬੋਰਡ ਬਣਿਆ ਹੋਇਆ ਹੈ, ਉਸ ਦੇ ਪੂਰੇ ਕਰਮਚਾਰੀ ਨੇ, ਔਰ ਇੱਥੇ ਸ਼ਾਨਦਾਰ ਮੰਡੀਆਂ ਕੱਟੀਆਂ ਹਰਿਆਣਾ ਸਰਕਾਰ ਨੇ ਔਰ ਪੰਜਾਬ ਸਰਕਾਰ ਨੇ। ਉੱਥੇ ਕਿਸਾਨ ਮਾਲ ਲੈ ਕੇ ਆਉਂਦਾ ਆ, ਉਹਦੀ ਖੁੱਲ੍ਹੇ 'ਚ ਬੋਲੀ ਹੁੰਦੀ ਆ, ਜਦੋਂ ਬੋਲੀ ਹੁੰਦੀ ਆ ਇੱਕ ਸਰਕਾਰੀ ਕਰਮਚਾਰੀ ਮਾਰਕੀਟ ਕਮੇਟੀ ਦਾ ਉੱਥੇ ਖੜ੍ਹਾ ਹੁੰਦਾ ਆ, 10 ਤੋਂ 15 ਉਹਦੀ ਬੋਲੀ ਦੇਣ ਵਾਲੇ ਵਪਾਰੀ ਆਉਂਦੇ ਨੇ, ਆੜ੍ਹਤੀ ਹੁੰਦਾ, ਦਲਾਲ ਹੁੰਦਾ ਆ, ਹੋਰ ਵੀ 4 ਜਾਂ 10 ਕਿਸਾਨ ਖੜ੍ਹੇ ਹੁੰਦੇ ਨੇ। ਉੱਥੇ ਕੋਈ ਵੀ ਹੇਰਾਫੇਰੀ ਜਾਂ ਬੇਈਮਾਨੀ ਵਾਲੀ ਗੱਲ ਨਹੀਂ, ਔਰ ਉਸ ਦੇ ਨਾਲ ਸਾਡੀਆਂ ਸਰਕਾਰਾਂ ਨੇ ਨਾਲੇ ਵੀ ਕੀਤਾ ਹੋਇਆ ਸੀ, ਹਰ ਮੰਡੀ ਦੇ ਵਿੱਚ ਇੱਕ ਇੱਕ ਸਰਕਾਰੀ ਦੁਕਾਨ ਬਣਾਈ ਹੋਈ ਆ, ਜਿਹੜੀ ਇੱਕ ਕੋਆਪਰੇਟਿਵ ਸੁਸਾਇਟੀ ਦੇ ਨਾਮ ਦੇ ਉੱਤੇ ਜਾਣੀ ਜਾਂਦੀ ਆ, ਹਰ ਮੰਡੀ ਦੇ ਵਿੱਚ ਇੱਕ ਦੁਕਾਨ ਆ। ਅਗਰ ਕਿਸਾਨ ਨੂੰ ਲੱਗਦਾ ਮੇਰੇ ਨਾਲ ਆੜ੍ਹਤੀ ਕੋਈ ਬੇਈਮਾਨੀ ਕਰ ਰਿਹਾ ਆ ਜਾਂ ਮੇਰੇ ਨਾਲ ਪੂਰਾ ਨਹੀਂ ਆ ਰਿਹਾ ਗੱਲ ਦੇ ਉੱਤੇ, ਤਾਂ ਕਿਸਾਨ ਉਸ ਜਗ੍ਹਾ 'ਤੇ ਜਾ ਕੇ ਮਾਲ ਵੇਚ ਸਕਦਾ, ਔਰ ਸਰਕਾਰ ਹਰਿਆਣਾ ਸਰਕਾਰ ਨੇ ਨਾਲੇ ਬਣਾ ਰੱਖਿਆ ਸੀਗਾ ਕਿ ਉਸ ਨੂੰ 1% ਆੜ੍ਹਤੀ ਨੂੰ ਉਸ ਕਿਸਾਨ ਨੂੰ ਆੜ੍ਹਤ ਵਾਪਸ ਮਿਲਦੀ ਸੀ। ਪਰੰਤੂ ਇਹ ਮੈਂ ਦੱਸਾਂਗਾ ਇੱਥੇ ਕਿ ਲਾਸਟ ਈਅਰ 27 ਲੱਖ ਬੈਗ ਦੇ ਕਰੀਬ ਸਾਡੇ ਇੱਥੇ ਅਨਾਜ ਮੰਡੀ ਸਰਸਾ ਦੇ ਵਿੱਚ ਗੇਹੂੰ ਆਇਆ ਸੀ, ਪਰ ਜਿਹੜੀ ਸਰਕਾਰੀ ਦੁਕਾਨ ਕੋਆਪਰੇਟਿਵ ਸੁਸਾਇਟੀ ਦੀ ਬਣੀ ਹੋਈ ਆ, ਉੱਥੇ 17,000 ਬੈਗ ਵੀ ਨਹੀਂ ਗਿਆ ਸੀਗਾ। ਅਗਰ ਅਸੀਂ ਆੜ੍ਹਤੀ ਬੇਈਮਾਨ ਹੁੰਦੇ ਜਾਂ ਸਾਡੇ 'ਚ ਕੰਮ ਕਰਨ ਦੀ ਪੱਧਤੀ ਠੀਕ ਨਾ ਹੁੰਦੀ, ਸਾਡਾ ਕਿਸਾਨਾਂ ਨਾਲ ਕੋਈ ਸ਼ੋਸ਼ਣ ਕਰਦੇ ਹੁੰਦੇ, ਤਾਂ ਉੱਥੇ 2-3 ਲੱਖ ਬੈਗ ਘੱਟੋ ਘੱਟ ਜਾਣਾ ਚਾਹੀਦਾ ਸੀਗਾ। ਇਹ ਸਰਕਾਰ ਨੇ ਬਹੁਤ ਗਲਤ ਨੀਤੀ ਬਣਾਈ ਹੋਈ ਆ, ਔਰ ਇਹ ਸੈਂਟਰ ਗੌਰਮੈਂਟ ਦੇ ਜਿਹੜੇ ਅਫਸਰ ਬੈਠੇ ਆਪਦੀ ਤਾਨੇਸ਼ਾਹੀ ਕਰ ਰਹੇ ਨੇ ਕਿ ਨਹੀਂ ਅਸੀਂ ਕਿਸਾਨ ਨੂੰ ਡਾਇਰੈਕਟ ਪੇਮੈਂਟ ਕਰਾਂਗੇ। ਇਹ ਡਾਇਰੈਕਟ ਪੇਮੈਂਟ ਕਰ ਰਹੇ ਨੇ ਮੱਧ ਪ੍ਰਦੇਸ਼ ਦੇ ਵਿੱਚ, ਕਰਨਾਟਕਾ ਗੁਜਰਾਤ ਦੇ ਵਿੱਚ ਕਰ ਰਹੇ ਨੇ, ਬਿਹਾਰ ਔਰ ਬਿਹਾਰ 'ਚ ਕਰ ਰਹੇ ਨੇ, ਔਰ ਉੱਥੇ ਦੇਖੋ ਕਿ ਕਿਸਾਨ ਬਿਲਕੁਲ ਫੇਲ ਆ, ਬਿਲਕੁਲ ਫੇਲ ਆ। ਅੱਜ ਵੀ ਉੱਥੇ 1700 ਰੁਪਈਏ ਦੀ ਕਣਕ ਜਿੰਨੀ ਮਰਜ਼ੀ ਖਰੀਦ ਲਓ, ਉੱਥੇ ਦਾ ਜਿਹੜਾ ਧਾਨ ਆ, ਜਦੋਂ ਪਿੱਛੇ ਤੁਸੀਂ ਸੁਣਿਆ ਹੋਵੇਗਾ ਕਰਨਾਲ GT ਬੈਲਟ ਦੇ ਉੱਤੇ ਬੜਾ ਧਾਨ ਦਾ ਸਕੈਮ ਹੋਇਆ ਸੀ, ਉੱਥੇ 1100 ਤੋਂ ਲੈ ਕੇ 1200 ਤੱਕ ਦਾ ਧਾਨ ਆ ਕੇ ਉੱਥੇ ਵਿਕ ਰਿਹਾ ਸੀ। ਅਗਰ ਇੰਨਾ ਹੀ ਉਹਨਾਂ ਦੀ ਪੱਧਤੀ ਸਹੀ ਹੁੰਦੀ ਤਾਂ ਫਿਰ ਉੱਥੋਂ ਦਾ ਕਿਸਾਨ ਕਿਉਂ ਤਾਂ ਨਾ ਕਿ ਹਰਿਆਣੇ 'ਚ ਲਿਆ ਕੇ ਮਾਲ ਵੇਚੇ? ਤਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਜਿਹੜੀ ਇਹ ਸਰਕਾਰ ਦੀ ਇਸ ਪੱਧਤੀ ਨੂੰ ਕਹਾਂਗਾ ਕਿ ਜਿਹੜੇ ਮਾਡਲ ਸੀਗੇ ਸਾਡੇ ਹਰਿਆਣੇ ਔਰ ਪੰਜਾਬ ਦੀ ਮੰਡੀਕਰਨ, ਸਾਡੀਆਂ ਜਿਹੜੀਆਂ ਮੰਡੀ ਬੋਰਡ ਬਣੀਆਂ ਸੀ, ਇਹ ਸੈਂਟਰ ਗੌਰਮੈਂਟ ਨੂੰ ਦੂਜੀਆਂ ਸਟੇਟਾਂ 'ਤੇ ਲਾਗੂ ਕਰਨੇ ਚਾਹੀਦੇ ਸੀ, ਨਾ ਕਿ ਉਹਨਾਂ ਦੀ ਫੇਲ ਪੱਧਤੀ ਨੂੰ ਲਿਆ ਕੇ ਹਰਿਆਣੇ ਦੇ ਵਿੱਚ ਲਾਉਣਾ ਚਾਹੀਦਾ ਸੀ। ਚਲੋ ਅਗਰ ਉਹਨਾਂ ਨੇ ਕਰ ਵੀ ਲਿਆ ਤਾਂ ਹੁਣ ਮੈਂ ਹਰਿਆਣਾ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਇਸ ਨੂੰ ਕੈਸ਼ ਜਿਹੜੀ ਪੇਮੈਂਟ ਆ ਕਿਸਾਨਾਂ ਨੂੰ ਅਗਰ ਨਹੀਂ ਦੇਣੀ, ਸਾਨੂੰ ਪਾਵਰ ਦੇ ਦਿੱਤੀ ਜਾਵੇ, ਕਰ ਦੇਣ। ਅਗਰ ਫਿਰ ਵੀ ਉਹਨਾਂ ਤੋਂ ਵਾਰੀ ਇੱਕੋ ਜਵਾਬ ਦੇ ਰਹੇ ਨੇ ਉਹ ਕਿ ਅਸੀਂ ਜਿਹੜਾ ਆ ਉਹ ਜਲਦੀ ਤੋਂ ਜਲਦੀ ਠੀਕ ਕਰਦੇ ਹਾਂ, ਹੁਣ ਉਹਦੇ ਨਾਲ ਕਿਸਾਨ ਇੰਨੇ ਪਰੇਸ਼ਾਨ ਹੋ ਗਏ ਆ ਕਿ ਸਾਡੇ ਦੇ ਨਾਲ ਆ ਕੇ ਜਿਹੜੀ ਸਾਡੀ ਭਾਰਤੀ ਕਿਸਾਨ ਯੂਨੀਅਨ ਆ, ਉਸਨੇ ਆਹਵਾਨ ਕੀਤਾ ਆ ਕਿ ਅਸੀਂ ਅਗਰ ਇਹਨਾਂ ਨੇ 17 ਮਈ ਤੱਕ ਕਿਸਾਨਾਂ ਨੂੰ ਪੇਮੈਂਟ ਨਾ ਕੀਤੀ ਤਾਂ ਅਸੀਂ ਜਿਹੜੀ ਆ ਉਹ ਹੜਤਾਲ ਕਰਾਂਗੇ 18 ਤੋਂ, ਅਤੇ ਸਾਡੀ ਸਟੇਟ ਬੋਡੀ ਜਿਹੜੀ ਆ ਉਸਨੇ ਔਰ ਅਨਾਜ ਮੰਡੀ ਸਰਸਾ ਦੇ ਸਾਰੇ ਆੜ੍ਹਤੀਆਂ ਨੇ ਵੀ ਇਹ ਨਾਲ ਘੋਸ਼ਣਾ ਕਰਦੇ ਨੇ ਅੱਜ ਕਿ 17 ਮਈ ਤੱਕ ਅਗਰ ਸਰਕਾਰ
ਸਾਨੂੰ ਪੇਮੈਂਟ ਔਰ ਭੁਗਤਾਨ ਔਰ ਉਠਾਉਣ ਦਾ ਸੁਚਾਰੂ ਰੂਪ 'ਚ ਕੰਮ ਨਹੀਂ ਕਰੇਗੀ ਤਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਦਾ ਸਾਥ ਦਿੰਦੇ ਹੋਏ ਅਨਿਸ਼ਚਿਤ ਕਾਲੀਨ ਲਈ ਹੜਤਾਲ ਕਰਾਂਗੇ ਔਰ ਮੈਂ ਇੱਥੇ